ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਪਣੀ ਚੋਣ ਮੁਹਿੰਮ ਵਿੱਚ ਇਲਹਾਨ ਉਮਰ ਤੇ ਆਪਣੇ ਹੀ ਭਰਾ ਨਾਲ ਵਿਆਹ ਕਰਨ ਅਤੇ ਗੈਰ ਕਾਨੂੰਨੀ ਰੂਪ ਨਾਲ ਅਮਰੀਕਾ ਵਿੱਚ ਦਾਖਲ ਕਰਨ ਦਾ ਝੂਠਾ ਦੋਸ਼ ਲਗਾਇਆ। ਜੀ ਹਾਂ, ਰਾਸ਼ਟਰਪਤੀ ਟਰੰਪ ਨੇ ਚੋਣ ਰੈਲੀ ਵਿੱਚ ਮਿਨੀਸੋਟਾ ਕਾਂਗਰਸ ਵੂਮਨ ਇਲਹਾਨ ਉਮਰ ਵਿਰੁੱਧ ਨਸਲਵਾਦੀ ਹਮਲਾ ਕਰਦਿਆਂ ਹੋਇਆਂ ਉਹਨਾਂ ਦੇ ਅਮਰੀਕਾ ਨਾਲ ਨਫ਼ਰਤ ਕਰਨ ਦਾ ਵੀ ਦੋਸ਼ ਲਗਾਇਆ। ਰਾਸ਼ਟਰਪਤੀ ਨੇ ਰੈਲੀ ਵਿੱਚ ਨਿਆਂ ਵਿਭਾਗ ਤੋਂ ਜਾਂਚ ਦੀ ਮੰਗ ਕਰਦੇ ਹੋਏ ਕਿਹਾ ਕਿ ਇਲਹਾਨ ਉਮਰ ਨੇ ਆਪਣੇ ਹੀ ਭਰਾ ਨਾਲ ਵਿਆਹ ਕੀਤਾ ਅਤੇ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਆ ਕੇ ਵਸ ਗਈ ਹੈ। ਕਈ ਸੱਜੇ ਪੱਖੀ ਇਹ ਦਾਅਵਾ ਕਰਦੇ ਰਹੇ ਨੇ ਕਿ ਇਲਹਾਨ ਉਮਰ ਦੇ ਸਾਬਕਾ ਪਤੀ ਅਹਿਮਦ ਨੂਰ ਸਈਦ ਐਲਮੀ ਅਸਲ ਵਿੱਚ ਉਹਨਾਂ ਦੇ ਭਰਾ ਹੀ ਸਨ ਅਤੇ ਫਿਰ ਉਹਨਾਂ ਨੇ ਸਾਲ 2009 ਵਿੱਚ ਦੋਵਾਂ ਨੇ ਵਿਆਹ ਰਚਾ ਲਿਆ ਸੀ ਤਾਂ ਕਿ ਉਹ ਅਮਰੀਕਾ ਵਿੱਚ ਆ ਕੇ ਵਸ ਸਕਣ।